ਹਲਵਾਈ ਜਾਣਾ ਤੇ ਜਿਹੜਾ ਕਿਸ ਕੋਲ ਰਹੇ ਨੇ ਨਾ ਮੈਂ ਇਹਨਾਂ ਨੂੰ ਕੋਲ ਬੈਗ ਵਾਂਗਾ ਦੇ ਗਿਆ ਨਾ ਪੈਸੇ ਦੇ ਗਿਆ ਕਬੂਤਰ ਇੱਥੇ ਸਾਜੂ ਆਉਂਦੇ ਨੇ ਪਤਾ ਤੁਸੀਂ ਸਾਹਮਣੇ ਬਹੁਤ ਨਾਲ ਮੈਂ ਕਬੂਤਰ ਕਬੂਤਰ ਨੂੰ ਵਾਹਣ ਨੂੰ ਐਸਾ ਵਾਹਣ ਤੇ ਅੰਜਟ ਵੀ ਨਹੀਂ ਆਂਦਾ ਹੋਏਗਾ ਜਾਗ ਜਾਗ ਦੇ ਗਿਆ ਉਹ ਬਾਹਰ ਕਹਿੰਦੇ ਆ ਭਾਜੀ ਕਬੂਤਰ ਵਾਹਣਾ ਵੀ ਇੱਕ ਆਰਟੀਕਲ ਹੈ ਹਾਂਜੀ ਸਾਜੀ ਅਗਰ ਕਾਰੀਗਰ ਕੋਈ ਹੋਇਆ ਨਾ ਵੰਡ ਕੱਢਣ ਦਾ ਤਾਂ ਮੀਆਂ ਨਜ਼ੀਰ ਸਾਹਿਬ ਦਵਾਈ ਦੀ ਕਾਕੇ ਨੂੰ ਅਗਰ ਸਿੱਧਾ ਕਰਨ ਵਾਲਾ ਸੀ ਨਾ ਜੋ ਬੰਦਾ ਸੀ ਮੇਰੀ ਉਸਤਾਦ ਹੋਣਾ ਨਾ ਮੀਆਂ ਨਜ਼ੀਰ ਸਾਹਿਬ ਜਦੋਂ ਉਸਤਾਦ ਹੋਣਾ ਕੋਲ ਆਇਆ ਮੀਆਂ ਨਜ਼ੀਰ ਇੱਥੇ ਆਇਆ ਹੀ ਨਹੀਂ दो मिनट रुक जाओ समान जरा शेयर कर दी हाँ नेट नहीं शेयर करना लाइव शेयर कर दे अपनी आईडी शेयर कर दे उस्मान कुर्सी रख इत कुर्सी रख के बैठ जिडे चंगे कबूतर वहाना ना पर लोका तेनू फोन बड़े करना है तू जाने ते लोग जाने इसे वजह नाल ही करनी नहीं और चाह पीती जाएगी लाइव दे विच नहीं रखना टेबल नहीं नहीं सिगरेट छड़ के लाइव आना पाए जी। अस्सलाम वालेकुम दोस्तों, कबूतर बाजी के राजा रमोज के यूट्यूब चैनल से मैं हूं आपका अपना दोस्त नदीम असगर। दोस्तों आज मौजूद हूं उस्ताद मुबशर और बिल्ला साहब और उस्ताद उस्मान जो उनके शागिर्द हैं और जो पुराने ब्रीडर कबूतर हैं। पहले सेगमेंट में उनकी आपको तारीख बताई, अब उनके जो पुराने कबूतर हैं उनका शौक भी करवाऊंगा। चले जी, ये जी उस्मान भाई केड़े ने काले मुंह वाले अख दिखानी है सर पहले जी काले मुंह वाले कबूतर हैं। वो इधर जो काले मुंह वाला शुरू वाला पर दिखाओ दूसरा जैसे जैसे पॉइंट है उम्र सीधा उनके ना जी जी ऊपर दाग इस तरह लैंड के गहरे होते जान दे गहरे होते जान वी टाइप नहीं तो साफ हूं। ठीक है तुसी अपनी रूटीन ना लगाओ पंजे दिखाओ इधर इधर जो शागिर्द है उस्ताद मुबशर और बिल्ला के जी काले मुंह वाले कबूतर इंटरव्यू लेने वाले
ਲਾਈਵ ਚੱਲਣ ਡੇ ਹਾਂ ਜੀ ਹਾਂ ਜੀ ਉਹ ਇੰਟਰਵਿਊ ਲੈਣ ਡੇ ਉਹ ਬੈਠੇ ਹਾਂ ਸ਼ੁਕਰ ਜੀ ਜੀ ਉਹੀ ਗੱਲ ਹੋ ਗਈ ਉਹਦੇ ਵਾਲੀ ਹਾਂ ਉਹਦੇ ਵਾਲੀ ਦੂਸਰਾ ਪਰ ਦੇਖੋ ਹਾਂ ਵਿਕੀ ਬਾਬੂ ਵਾਲੀ ਸੈਟਲਾਈਟ ਵਾਲੀ ਹਾਂ ਰੌਣਕ ਲੱਗੀ ਹੈ ਕਿ ਆਈ ਪਾਸ ਰੌਣਕ ਲੱਗ ਗਈ ਬੜਾ ਫਾਸਟ ਕਰ ਦੇ ਤੁਮ ਦੇਖੋ उमर सीधा होके गए ਅੱਖ ਦਿਖਾਓ ਹਾਂ ਜੀ ਸਹੀ ਗੱਲ ਮੇਰੇ ਵਾਲੀ ਢੋਲੀ ਜਿਹੜਾ ਆ ਨਾ ਜਲਦੀ ਸਹੀ ਬਾਤ ਸਹੀ ਬਾਤ ਹਾਂ ਸਹੀ ਗੱਲ ਸਹੀ ਬਾਤ ਸਹੀ ਗੱਲ ਮਾਸ਼ਾਅੱਲਾ ਪਰ ਦਿਖਾਓ ਆ ਸਹੀ ਬਾਤ दूसरा पर चला की तो फिर हाँ नहीं यार दिखाओ ये देखे पंजे चलो को देख लांगे ना जी काले मुंह वाले कबूतरों का शो करवा रहा हूँ इस वक्त हां माशाल्लाह उस्ताद जी ने बड़े अच्छे मेंटेन किए ने उस्मान इंज लगता है जिवें शैलकुटियां दे परवे ने कसूरियां दे परवे ने जनवन गल है हालांकि जिहड़े कबूतर लोकी दिखांदे ने ना उहनां दे पारे इंज हुंदे ना तीली ना पेपर कुछ नहीं नजर आउंदा इस तरह दा उस्ताद जी ने मेंटेन बड़े अच्छे किए ने माशाल्लाह कोई नहीं बैठा के इस ढंगे नाल लैने सुजोन के माशाल्लाह कोई यही चीज है यही वादा है पंजे दिखाओ पूरा कबूतर दिखाओ ये देखे अख दिखाओ रंग अगे पहला दिखाए ना काले मुंह वाले सिर्फ गाटे तक ओना दी अखां भी तेज ने दोस्तों बड़े अच्छे पा रहे हैं माशाल्लाह कबूतरों के वजूद हड्डी आंख बहुत शानदार दुम दिखाओ पंजे दिखाओ पूरा कबूतर सही ये देखिए हां
ਲਿਆਓ ਲਿਆਓ ਉੱਠੋ ਤੁਹਾਡੀ ਐਕਸੈਸ ਹੈ ਤੁਹਾਡਾ ਕੁੰਦਾ ਪੂਰਾ ਬਣੇ चिट्टे ले के आ विच चिट्टे ले के आ कबूतर चिट्टे चिट्टे क्या बात है जी मादियां मेनू बहाइयां सन ने जड़े चिट्टियां ओ ले आओ जरा ये देखो दोस्त जेड़े आए माशरो पढ़े लिखे आ ओ जे नहीं है आप प्रोफेसर ने आप प्रोफेसर ने पढ़ा दे ने माशाल्लाह देखें दोस्त ये काले मुंह वाले कबूतर बड़ा कबूतर 18 साल है ये जी इस कबूतर की उम्र कम से कम 18 साल है उस्मान टुनिया ने ये जी सफेद कबूतर टुनिया से पहले जो दिखाए हैं वो कबूतर थे काले मुंह वाले ये अर्शद पटवारियां वाले ने बहुत अच्छे रिजल्ट ने इनारे माशाल्लाह माशाल्लाह ये देखिए बड़े खूबसूरत कबूतर पर कटे नहीं रहन दो उम्र सीधा हो गया ना इसका पर कट नहीं ये जी टुनिया कबूतर है पटवारी वाले ने पाए उस्मान पटवारी नहीं जिदा पिछे पर चलिया सारी को आदत है कुछ मजा ले दोस्तों आंख ये देख उन्ना दे टाइम दे पुराने चलते आंदे ने कोई दाना नहीं हाला पाना जिन्नी देर तक शौक नहीं होता मेरी चाय इधर ले आके रख दियो टेबल दे नहीं इधर खवा दियो बस जरा मैं आराम नाल फड़ा दूसरा परवा ये देखिए परफेक्शन प्लस ब्यूटी माशाल्लाह पूरा कबूतर ये देखिए चुनिया ले आओ जी एक बात
ਉੱਪਰ ये पर देखे बंतर पर पेपर तीली माशाल्लाह बड़े आउट क्लास हाँ बहुत बहुत ज्यादा परेल कबूतर ने ताजी शौक दा कोई मुल नहीं। हाँ जी बिलकुल असल हालत है पर देखिए जी अब चुहे शुरू हो गए उस्तादा वाला नहीं लगता सील कबूतर ने बेसिकली सील कबूतर ने जेड़ा कबूतर सील नहीं कबूतर नहीं की ख्याल है उस्ताद जी मैं उस्ताद जी तुहाडे घर वाले कबूतरां दा वेखण दा ना मुंतजर ਉਸਮਾਨ
परवाह। ये देखिए माशाल्लाह क्या शानदार पर कीम साडा नफीस है ते कबूतर भी नफीस ही होना है ना। खलोइया यार जिद कर गए ना वरके कभी फड़े नहीं ना जिद कर गए पूरा कबूतर वापस छोड़ दे तंग कर। ये देखिए जी ये चूहा कबूतर अच्छा बस सोने दो दो चार चार पांच पांच बड़े ने फिर नहीं थे ठीक है। एक बिच कबूतर आंदा दिखाना ए बिच चूहा सुनैना खवानी पहले सुनैन ये सुनैन साहब दा जी स्पेशल कबूतर जी सुनैन इत्थे बैठो रो बैठो दूसरा परवाह दुम दिखाओ पंजे भाग कबूतर भाई जरा पूरा सुना पूरा कबूतर दिखा ये देखिए ओके लोरी भाई ने जोसरे कबूतर ऐसा डिब्बा उस्ताद जी ये केड़े जोसरे ने केड़े हां जी इधर कीम जी सियालकोट दी जोसरे हैं जी अभी आखवा नहीं इधर बाद चो जोसरा मोतियां वाला का लाए जोसरे मोतियां वाला का लाए पूरा कबूतर हुआ। ये जी दोस्तों हड्डी देखिए अब इसकी क्या शानदार हड्डी दूसरी पास ये देखो अभी कबूतर बड़ी उम्र की है अभी भी बच्चे काट दा माशाल्लाह अभी बच्चा पाल दा माशाल्लाह लो ए पुराना कलर उस्ताद जी ये छड्या जरा बस ਆ ਕਲਰ ਸੀ ਸਿਆਲਕੋਟ ਹਾਂ ਸਿਆਲਕੋਟ ਹੀ ਤਾਂ ਵਹਾਂਦਾ ਸਾਰੇ ਨਹੀਂ ਨਹੀਂ ਆ ਸਿਆਲਕੋਟ ਅਸਲ ਰੰਗ ਹੈ ਹੀ ਕਹਿ ਸਕਨੇ ਇਹ ਦੇਖੇ ਜੀ ਇਹ ਕਲਰ ਹੈ ਇਹ ਕਲਰ ਆ ਬਹੁਤ ਕਮ ਨਜ਼ਰ ਆਤਾ ਇਹ ਦੇਖੇ ਜ਼ੂਮ ਇਨ ਬਾਅਦ ਮੇ ਜਾਤਾ ਹੂੰ ਪਹਿਲੇ ਜ਼ਰਾ ਇਹਨਾਂ ਨੇ ਲੌਂਗ ਬਣਾ ਲਿਆ ਜਿੱਥੇ ਪਾਣਾ ਕਿਤੇ ਲੌਂਗ ਲੈ ਆ ਚਲੋ ਰੱਖੋ मलाया ना सा जी अच्छी पर बाबा बाबा दूसरा
यार मैं उस्मान साहब देख लें, उस्मान साहब का नंबर अंदर दे दूंगा, ये उनसे पूछ लीजिएगा सेल कर देंगे कि नहीं। ये इसकी तो उस्मान कबूतर लेके बाहर आ जरा, अपना एक नंबर बोल दे एक दफा। 0322 7171714। अच्छा दोस्तों ये उस्ताद उस्मान साहब का नंबर है, उस्नैन भाई बोल रहे हैं, उस्नैन भाई बोल दीजिए। अस्सलाम वालेकुम सारे भाइयों नु, दोस्तों नु, सब ठीक ठाक ने, खैर खैरियत नाल ने, ते यूट्यूब ते चैनल भी है पिजन हिस्ट्री दे नाम तो शुरुआत की सी कि दोस्तों नु अच्छा शौक देखने नु मिले सियालकोटी पुराने कबूतर केड़े हुंदे ने, किस तरीके दे हुंदे ने, उन्हां दी फितरत की सी, उन्हां दे कलर की सन, पुराने उस्तादां दीआं गल्लां की ने, इस लिहाज नाल सब दोस्तों नु शौक कराया जा रहा है कि एक जिहड़े साडे बजुर्ग उस्ताद इस टाइम साडे च मौजूद ने, इस टाइम साडे च मौजूद ने, वह सियालकोट की हिस्टरी दोस्तों दसन, वह परिंदे दिखाण, वह दसन कि सियालकोट की हिस्टरी की सी, पुराने परिंदे की सन। इस तौर पर नदीम भाई का बहुत शुक्रिया कि उन्होंने टाइम दिता सानू, तो ऐसे ही दोस्तों शौक भी देखने मिले, अच्छे बजुर्गों मिलन मिले, उन्हों गल उन्हों गुफ्तगू उन्होंने पुरानी सारी कहानी कदों उन्होंने कबूतरबाजी शुरू की, किस तरीके ना की, अपनी हयात के अंदर उन्होंने केड़े केड़े सियालकोट के नामवर उस्तादों को मिले ने, जिन्होंने उन्होंने खुद देखा, जिन्होंने परिंदों देखा, उन्होंने बारे दसिया। तो पिजन हिस्ट्री चैनल पेज भी है, चैनल भी है यूट्यूब पर, तो उस्ताद जी का नंबर है 0322 7171714। तो इंशाल्लाह नदीम भाई दी वजह तो तुहानू एक अच्छा शौक देखने नूं मिलेगा इंशाल्लाह जी, बड़ा अच्छा। इन्हां नूं लाइक करो, सबसक्राइब करो, नोटिफिकेशन ऑन रखो, तो इंशाल्लाह नैक्सट भी मजीद तुहानू अच्छा अच्छा शौक करवाएंगे। तो हिस्ट्री की एक पहली वीडियो है कि जेडे उस्ताद होरां ने अपनी जुबानी दसी है, पुराना वक्त किंज दा सी ते पुराने कबूतर किंज दे। अच्छा सुमान भाई जरा अपना नंबर बोल दे, 3 3 7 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
माशाल्लाह क्या पा रहा है जी। दूसरा पर दिखाओ जरा। दुम दिखा छत वाला ये जी छत वाला किड़े मुल्क जा रहे कोनी गर्मियां च कटाई उत्थे गर्मी गर्मी ज्यादा है लगदा मौसम ठीक होना ये जी छत वाले बड़ा शुक्रिया कि तुसी टाइम दिता है। हुण लाइव विच मैनूं दसो अपने कबूतर किदन वहाणे जे मैं किदन आवां। मैनूं सवेरे आखोगे सवेर दा दिन छड्ड के जिस दिन आखोगे मैं आवां कल इतवार परसों दा कर लो ठीक है। ओके हो गया। माशाल्लाह खूबसूरत
उस्मान भाई शुक्रिया कीम साहब गोली नहीं दसी तुसा वेख लो दस दियो सानू नुस्खा ही दस छोड़ो कबूतर मारन आला गाण आले पुछना चोखियां गोलियां दसो दवाई दसी जी काम करने अच्छा किनिया किनिया गोलियां लैनिया ने भाजी एक मॉडर्न ले लो नहीं नहीं एक गोली मॉडर्न एक गोली डाटा कॉल ठीक है एक गोली मैथा इकबाल पा लो ठीक है इहदे च अगर बहुत लाइट तुसी करनी है ते 100 सीसी पानी पा लो अगर नॉर्मल बनाना है ते 65 सीसी पानी पा लो कबूतर नूं 1 सीसी तो 5 सीसी तक तुसी ला सकदे हो 3 सीसी राती ला लो 2 सीसी सुबह ला लो इंशाल्लाह ताला कबूतर उड़ के भी बेगा ते अच्छे लफ्ज़ां नाल दोस्त याद करेगा घर भी बेगा वाह जी अगर कबूतर तुहाडा तुसी समझदे हो कि मैं ज्यादा उहदे को हिट लैनी है ते कबूतर नूं दवाई लाउण तों पहलां 8 बजे खाली मनक्का भी ला के नाल दवाई लाओ तुहानूं कबूतर दसेगा कि इस तरह उड़ना होर भी कुछ दसो ना नुस्खा साहब नुस्खे सर बड़े ने लेकिन सिगरेट थले जदीद दौर मैथी इकबाल जदीद दौर की गोली है मॉडर्न जदीद दौर की गोली है मैथी इकबाल नाल दी गोली कोनी सर बहुत अच्छा कुंदा चलवांदी है कबूतर कोल ठीक नहीं सर ताकत अपनी जगह इन्हें पठिया नूं रिलैक्स करना है कुंदा बहुत अच्छा चलना है कबूतर नूं हवा थकावट वगैरा होण नहीं देनी कबूतर बहुत ही अच्छी प्रवाह दे के आ गया नुस्खे दे नाल इंशाल्लाह तलक जिन्ने भी दोस्त होंदे ने पे ए पानी बनान बना के लान इंशाल्लाह तलक काम करेगा करदा ही करदा अल्लाह दे हुक्म दे नाल काम करेगा जिन्ना मर्जी टेंपरेचर पे लोग कहंदे ओए यार इस तो भी सख्त नुस्खा दसो सब तो सख्त नुस्खा ही यार सर की करदे हो यार ना दसण वाली गल हकीम साहब तुसी 2 घंटे दा मेनू आंदे सो मेनू कैमरे ते लिया हुण कैमरे ते आ गए तू दौड़ लांदे हो कोई नुस्खा दसो सरकार इस तो भी चंगा इस तो चंगा वे तुहाडे को माशाल्लाह बहुत अच्छे ओ नहीं सर कोई नुक्से नहीं अल्लाह जानदा है कि जेस लगादा हजे ਬੜਾ ਵਧੀਆ 45-46 ਟੈਂਪਰੇਚਰ ਹਜੇ 42-43 ਤੇ ਆਮ ਟੈਂਪਰੇਚਰ ਤੇ ਕਬੂਤਰ ਡਾਂਦੇ ਯਾਰ ਕੋ ਹੋਰ ਗੋਲੀਆਂ ਵੀ ਦੱਸ ਦਿਓ ਨਾ ਚਲੋ ਮਿਕਸ ਕਰ ਲਾਂਗੇ ਸਾਰੀਆਂ ਰਲਾ ਮਲਾ ਕੇ ਨਹੀਂ ਆ ਕੀ ਕਰਨੀ ਹੈ ਮੈਡੀਕਲ ਸਰ ਗੋਲੀਆਂ ਦੀ ਕਰਨੀ ਹੈ ਨਾ ਜੀ ਉਸਤਾਦ ਜੀ ਵੇਖੋ ਕੀਮ ਸਾਹਿਬ ਬਲੈਤੀਆਂ ਵਾਲੇ ਨੇ ਇਹ ਕੀਮ ਸਾਹਿਬ ਬਲੈਤੀਆਂ ਵਾਲੇ ਤੁਸੀਂ ਆਖਿਆ ਦੇਸੀ ਵਾਲੀ ਬਾਤ ਨਹੀਂ ਜਿੰਨੇ ਵੀ ਜਦੀਦ ਦੌਰ ਨੇ ਅੱਜ ਕੱਲ ਸਾਰੇ ਦੋਸਤ ਕੀ ਕਰਦੇ ਨੇ ਮਜੂਨ ਲੈਂਦੇ ਨੇ ਅੱਛਾ ਮਜੂਨ ਕਿਹੜੀ ਮਜੂਨ ਦਵਾਲ ਮਿਕਸ ਹੀ ਸਾਰੀ ਦੁਨੀਆ ਪੇ ਵਰਤਦੀ ਹੈ ਤੁਸੀਂ ਲਬੂਬੇ ਕਬੀਰ ਦਾ ਵੀ ਨਾਂ ਲੈ ਲੈ ਕਬੀਰ ਦੇ ਵਿੱਚ ਮੈਡੀਸਨ ਪਾ ਲਓ ਤਾਂ ਕੰਮ ਕਰਦੀ ਹੈ ਦਵਾਲ ਮਿਕਸ ਚ ਪਾ ਲਓ ਤਾਂ ਕੰਮ ਕਰਦੀ ਹੈ ਜਦੋਂ ਜੇ ਮਰਜ਼ੀ ਪਾ ਲਓ ਕੰਮ ਹੀ ਕਰਨਾ ਹੈ ਪਰਦਾ ਹੀ ਦੇਣਾ ਹੈ ਨਾ ਹੋਰ ਤਾਂ ਕੁਝ ਨਹੀਂ ਕਰਨਾ ਅੱਛਾ ਗੋਲੀ ਤੇ ਉਹੀ ਹੈ ਜਿਹੜੀ ਜਿਹਨੇ ਕੰਮ ਕਰਨਾ ਹੈ ਅੱਛਾ ਕਿੰਨੀ ਲਬੂਬੇ ਕਬੀਰ ਲੈਣੀ ਹੈ ਕਿੰਨੀਆਂ ਗੋਲੀ ਇੱਕ ਇੱਕ ਗੋਲੀ ਲੈ ਲਈ ਕਿੰਨੀ ਲਬੂਬੇ ਕਬੀਰ ਚ ਪਾਣੀਆਂ ਨੇ ਸਰ 30 ਕਬੂਤਰ ਲੈਣਾ ਲਬੂਬੇ ਕਬੀਰ ਜਿਹੜੀ ਹੈ ਨਾ ਲਬੂਬੇ ਕਬੀਰ ਅਗਰ ਤੁਸੀਂ ਮਜੂਨ ਬਣਾਣੀ ਹੈ ਤੇ 1 ਚਮਚਾ ਲਬੂਬੇ ਕਬੀਰ ਲੈ ਲਓ ਠੀਕ ਹੈ 10 ਗੋਲੀਆਂ ਕਿਹੜੀਆਂ ਮੋਟੀਵਾਲ ਅੱਛਾ 20 ਗੋਲੀਆਂ ਡਾਟਾ ਕਾਲ ਲੈ ਕੇ ਮਿਕਸ ਕਰਕੇ ਤੁਸੀਂ ਲਬੂਬੇ ਕਬੀਰ ਇੱਕ ਚਮਚਾ ਲੈ ਕੇ ਉਹ ਜੀ ਮਿਕਸ ਕਰ ਲਓ ਠੀਕ ਹੈ ਠੀਕ ਹੈ ਕਬੂਤਰ ਦਵਾਈ ਬਣਾ ਕੇ ਕਬੂਤਰ ਨੂੰ ਦਾਲ ਦੇ ਦਾਣੇ ਜਿਹਨੇ ਲਾ ਕੇ ਵੇਖੋ ਕਿੰਨੇ ਵਜੇ ਪੈਂਦਾ ਅੱਛਾ ਜਿਹੜਾ ਠੱਪਲ ਕਬੂਤਰ ਨਹੀਂ ਉੱਡਦਾ ਉਹਦਾ ਕੀ ਕਰੀਏ ਉਹਨੂੰ ਦਾਲ ਦੇ ਦਾਣੇ ਜਿਹਨੇ ਲਾਓ ਅੱਛੇ ਕਬੂਤਰ ਨੂੰ ਕਾਲੇ ਲਗਾ ਕੇ ਨਹੀਂ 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 ਗੱਲ ਇੱਧਰ ਮੇਰੇ ਉਸਤਾਦ ਹੋਰ ਮੈਨੂੰ ਭਲਾ ਕਿ ਉਹਨਾਂ ਕਿਹਾ ਇਹਨੂੰ ਬਿਜਲੀ ਕਹਿੰਦੇ ਨਹੀਂ ਐਸ ਨੁਸਖੇ ਨੂੰ ਬਿਜਲੀ ਬਾਜੀ ਗੱਲਾਂ ਉਹ ਕੀਤੀਆਂ ਜਿਹੜੀਆਂ ਕੰਮ ਦੀਆਂ ਅੱਛਾ ਲਬੂਬੇ ਕਬੀਰ ਲੈ ਲਈ 1 ਚਮਚ ਹੁਣ ਸੁਣ ਲਓ ਪਹਿਲਾਂ ਜੀ ਮਾਡਰਨ ਕਿ ਉਹਨੇ ਸਿਗਰਟ ਨਹੀਂ ਲਾ ਅੱਛਾ ਜੀ ਚੰਗਿਆ ਇਹ ਫੇਸਬੁੱਕ ਯੂਟਿਊਬ ਨੇ ਚੁੱਕ ਕੇ ਸੁਟਣੀ ਹੈ ਵੀਡੀਓ ਬਾਹਰ ਅੱਛਾ ਉਸ ਤੋਂ ਇਲਾਵਾ ਤੁਸੀਂ ਮੈਨੂੰ ਇਹ ਦੱਸੋ ਕਿੰਨੀਆਂ ਗੋਲੀਆਂ ਲੈਣੀਆਂ ਨੇ ਇੱਕ ਇੱਕ ਮੈਂ ਪਵਾਂਡ ਨਾਲ ਪੁੱਛਣਾ ਨਾ ਮਾਡਰਨ ਕਿੰਨੀਆਂ ਲੈਣੀਆਂ ਨੇ ਸਰ ਮੋਟੀਵਲ 10 ਗੋਲੀਆਂ ਮੋਟੀਵਲ 10 ਗੋਲੀਆਂ 30 ਗੋਲੀਆਂ ਡਾਟਾ ਕਾਲ 20 ਗੋਲੀਆਂ ਡੈਲਟਾ ਕਾਰਟ ਉਹਨਾਂ ਨੂੰ ਪੀ ਲੈਣਾ ਅੱਛੇ ਤਰੀਕੇ ਨਾਲ ਪੀ ਲੈਣਾ 1 ਚਮਚਾ ਦਵਾਲ ਮਿਕਸ ਇਹਦੇ ਚ ਮੋਟੀਵਲ ਨਹੀਂ ਪਾਣੀ ਪਾਓ ਮੋਟੀਵਲ ਕਿਉਂ ਨਹੀਂ ਪਾਣੀ ਅੱਛਾ ਸਾਰੇ ਮੋਟੀਵਲ ਦਵਾਲ ਮਿਕਸ ਚ ਪਾਓ ਲਬੂਬੇ ਕਬੀਰ ਚ ਪਾਓ ਗੋਲੀਆਂ ਹੀ ਕੰਮ ਕਰਨਾ ਹੈ ਅੱਛਾ ਪੜਦਾ ਹੀ ਏ ਅੱਛਾ ਅੱਛਾ ਅੱਲਾ ਦੇ ਹੁਕਮ ਦੇ ਨਾਲ ਕਾਲੀ ਮਿਰਚ ਤੋਂ ਲੈ ਕੇ ਤੁਸੀਂ ਦਾਲ ਦੇ ਦਾਣੇ ਜਿਹਨਾਂ ਲਾ ਸਕਦੇ ਹੋ ਕਬੂਤਰ ਅੱਛੇ ਕਬੂਤਰ ਨੂੰ ਤੁਸੀਂ ਮਸਰਾਂ ਦੇ ਦਾਣੇ ਜਿਹਨਾਂ ਲਾਓਗੇ ਤਾਂ ਬਹੁਤ ਵੱਡਾ ਰਦਲ ਦੇ ਯਾਰ ਤੁਸੀਂ ਕੀਮ ਹੋ ਕੋ ਬੋਤਲ ਦਾ ਨੁਸਖਾ ਦੱਸੋ ਯਾਰ ਬੋਤਲ ਦਾ ਨੁਸਖਾ ਸਾਰੇ ਇਸ ਰਹੀ ਹੈ ਜਦੋਂ ਆ ਨਸ਼ਾ ਲੱਗੇ ਹੋ ਨਸ਼ਾ ਲੱਗੇ ਹੋ ਨਸ਼ਾ ਲੱਗੇ ਦੌੜ ਨਹੀਂ ਲੱਗਣੀ ਦੋਸਤੋ ਮੈਂ ਤੁਹਾਨੂੰ ਦੱਸਣਾ ਬੋਤ ਵਾਸਤੇ ਕਬੂਤਰਾਂ ਨੂੰ ਸਭ ਤੋਂ ਪਹਿਲਾਂ ਕਬੂਤਰਾਂ ਨੂੰ ਡਵਲ ਕਰ ਲਓ ਕਰ ਲਿਆ ਉਦੋਂ ਬਾਅਦ ਉਹਨਾਂ ਨੂੰ ਜਿਨਸਿੰਗ ਕੈਪਸੂਲ ਮਿਲਦੇ ਨੇ ਜਿਹੜੇ ਮਰਦ ਆਮ ਇਸਤੇਮਾਲ ਕਰਦੇ ਨੇ ਅੱਛਾ ਠੀਕ ਹੈ ਜਰਾ ਸੀ ਮਾਲ ਹੈ ਅੱਛਾ ਇੱਕ ਕੈਪਸੂਲ 7ਵਾਂ ਹਿੱਸਾ ਉਸ ਕੈਪਸੂਲ ਦੇ 7 ਹਿੱਸੇ ਕਰੋ ਆਟੇ 'ਚ ਗੋਲੀਆਂ ਬਣਾਓ 1 ਗੋਲੀ ਕਬੂਤਰ ਨੂੰ ਦੇ ਦੇ ਕਿੰਨੇ ਦਿਨ 7 ਦਿਨ ਨਹੀਂ ਸਰ ਕੀ ਕਰਦੇ ਹੋ ਕਮ ਸੋ ਕਮ 15 ਦਿਨ ਤੇ ਦੇਣੀ ਚਾਹੀਦੀ ਅੱਛਾ ਜਿਨਸਿੰਗ ਜਿਹੜੀ ਹੈ ਕਿਹੜੀ ਕੰਪਨੀ ਦਾ ਲੈਣਾ
ਕਿਸੇ ਵੀ ਕੰਪਨੀ ਦਾ ਲੈ ਲਓ, ਸਾਰੀਆਂ ਕੰਪਨੀਆਂ ਅੱਛੀਆਂ ਹੁੰਦੀਆਂ। ਤੁਸੀਂ ਕਿਹੜਾ ਇਸਤੇਮਾਲ ਕਰਦੇ ਹੋ? ਮੈਂ ਸਰ ਕੋਈ ਵੀ ਨਹੀਂ ਇਸਤੇਮਾਲ ਕਰਦਾ, ਲੇਕਿਨ ਮੇਰਾ ਅਗਰ ਕਬੂਤਰ ਬੁੱਤ ਪਾਉਣਾ ਛੱਡ ਦੇਣਾ, ਮੈਂ ਏਵੀਅਨ ਦਾ ਕੈਪਸੂਲ ਤੇ ਜਿਨਸਿੰਗ ਕੈਪਸੂਲ ਲੈ ਕੇ ਮਿਕਸ ਕਰਕੇ ਉਹਦੀਆਂ ਗੋਲੀਆਂ ਬਣਾ ਲੈਣਾ ਉਹੀ ਦਿਨ। ਕਿੰਨੇ ਦਿਨ ਦੇਣੀਆਂ? ਜ਼ਿਆਦਾ ਜ਼ਿਆਦਾ ਕਬੂਤਰ ਤੋਂ ਲੈਦਾ ਕਰਕੇ ਤੁਸੀਂ 15 ਦਿਨ ਦੋ, ਇਨਸ਼ਾ ਅੱਲਾਹ ਕੰਮ ਕਰੇਗਾ। ਕੰਮ ਕਰੇਗਾ ਏਵੀਅਨ ਜਿਨਸਿੰਗ, ਬਸ ਠੀਕ ਹੋਗਾ। ਅੱਛਾ ਲੋ, ਬੰਦ ਮਾਦੀਆਂ ਜਿਹੜੀਆਂ ਝੋਲੀ ਬਾਸ ਕਦ ਭਰ ਲੈਂਦੀਆਂ ਨੇ, ਆਂਡੇ ਨਹੀਂ ਦਿੰਦੀਆਂ? ਸਰ ਮਾਦੀ ਕੋਈ ਵੀ ਲੈਣੀ ਜਿਹੜੀ ਝੋਲੀ 'ਚ ਸੋਜਿਸ਼ ਹੈ, ਜਾਂ ਕੋਈ ਮਸਲਾ ਮਾਦੀ ਨੂੰ ਸਾਫ਼ ਕਰਨ ਲਈ ਇੱਕ ਗੋਲੀ ਕੈਟਰਸ ਲੈਣੀ ਹੈ, ਪੂਰੀ ਗੋਲੀ ਕੈਟਰਸ ਮਾਦੀ ਦੇ ਅੰਦਰ ਸੁੱਟ ਦੇਣੀ, ਠੀਕ ਹੈ? ਨਾਲ 10 cc ਪਾਣੀ ਦੇ ਦੇਣਾ, ਕਬੂਤਰੀ ਸਾਫ਼ ਹੋ ਜਾਏਗੀ। ਉਦੋਂ ਬਾਅਦ ਨਾ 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 ਗੱਲ ਅੰਬਾ ਹਲਦੀ ਦੱਸੋ ਦੋਸਤਾਂ ਨੂੰ ਕਿ ਘਬਰਾਉਣਾ ਨਹੀਂ, ਸੁੱਟਣਾ ਨਹੀਂ, ਸੁੱਟਣਾ ਨਹੀਂ, ਮਰਨਾ ਨਹੀਂ, ਮਰ ਗਈ ਨਹੀਂ, ਮਰੇਗੀ ਕੁਝ ਨਹੀਂ ਹੁੰਦਾ ਮਾਦੀ ਨਾਲ। ਇਹ ਗੱਲ ਦੋ, ਇੱਕ ਮਿੰਟ ਸੁਣਾ, ਪਿੱਛੇ ਹੋ ਜੀ, ਪਿੱਛੇ ਹੋ ਜੀ ਜ਼ਰਾ। ਉਸਤਾਦ ਇਸ ਟਾਈਮ ਫਾਰਮ ਵਿੱਚ ਹੀ? ਹਾਂ ਨਹੀਂ ਨਹੀਂ, ਫਾਰਮ ਵਾਲੀ ਬਾਤ ਨਹੀਂ, ਬਾਤ ਹੈ ਕਿ ਜਦੋਂ ਜ਼ਿਆਦਾ ਤਦਾਦ ਦੇ ਵਿੱਚ ਉਹਨੂੰ ਕੈਟਰਸ ਗੋਲੀ, ਇੱਕ ਪਰਿੰਦਾ ਦਾ ਹਰੇ ਛੋਟਾ ਗੋਲੀ, ਬਹੁਤ ਜ਼ਿਆਦਾ ਡੋਜ਼ ਹੋ ਰਹੀ, ਠੀਕ ਹੈ, ਉਹਦੇ ਨਾਲ ਉਹਨਾਂ ਦਾ ਹਰੇ ਤਬੀਅਤ ਵੀ ਖਰਾਬ ਨਹੀਂ, ਲੇਕਿਨ ਪਰੇਸ਼ਾਨ ਹੋਣ ਵਾਲੀ ਕੋਈ ਗੱਲ ਨਹੀਂ। ਅੱਛਾ, ਉਹਨੂੰ ਤੁਸੀਂ ਦਵੋ ਅੱਲਾ ਦੇ ਹੁਕਮ ਨਾਲ ਤੁਹਾਡਾ ਪਰਿੰਦਾ ਬਿਲਕੁਲ ਠੀਕ ਹੋ ਜਾਏਗਾ। ਉਦੋਂ ਬਾਅਦ ਅੰਬਾ ਹਲਦੀ ਤੋਂ ਉੱਤੇ ਸੋਜ ਵਾਸਤੇ ਔਰ ਐਂਟੀਬਾਇਓਟਿਕ ਤੋਂ ਇਲਾਵਾ ਕੋਈ ਚੀਜ਼ ਨਹੀਂ, ਅੰਬਾ ਹਲਦੀ ਦੇ ਕੈਪਸੂਲ 0 ਦੇ ਭਰੋ, ਠੀਕ, ਇੱਕ ਕੈਪਸੂਲ ਮਾਦੀ ਨੂੰ ਦੇ ਦਿਓ, ਇਨਸ਼ਾਅੱਲਾ ਤੁਹਾਡਾ ਕੋਈ 10 ਦਿਨ ਦਵੋ, ਅੱਲਾ ਪਾਕ ਕਰਾਂਗਾ। ਅੱਛਾ, ਅਗਰ ਉਂਝ ਰੁਕ ਜਾਂਦੀਆਂ ਨੇ, ਉਹਦੀ ਸੋਜਿਸ਼ ਨਹੀਂ ਹੁੰਦੀ, ਬਾਜ਼ੂਕਾ ਤੋਂ ਰੁਕ ਜਾਂਦੀਆਂ ਨੇ, ਰਸੋਲੀ ਨਹੀਂ ਹੁੰਦੀ, ਉਂਝ ਰੁਕ ਜਾਂਦੀਆਂ ਨੇ, ਉਹਦੇ ਕੈਲਸ਼ੀਅਮ ਦੀ ਕਮੀ ਦੀ ਵਜ੍ਹਾ ਤੋਂ ਨਹੀਂ, ਕੈਲਸ਼ੀਅਮ ਦੀਆਂ ਗੋਲੀਆਂ ਮਿਲਦੀਆਂ ਟਿੱਕੀਆਂ। ਅੱਛਾ, ਤੇ ਹਲਦੀ ਨਾਲ ਲਾਜ਼ਮੀ ਇਸਤੇਮਾਲ ਕਰਨੀ, ਕੈਲਸ਼ੀਅਮ ਦੀ ਗੋਲੀਆਂ ਤੇ ਹਲਦੀ ਮਿਕਸ ਕਰਕੇ ਦਿਓ, ਠੀਕ, ਗੋਲੀਆਂ ਬਣਾ ਕੇ, ਹਾਂਜੀ, ਆਟਾ ਲਓ, ਥੋੜਾ ਜਿਹਾ ਮੈਦਾ ਲੈ ਲਓ, ਬੇਸਣ ਲੈ ਲਓ, ਕਿਸੇ ਚੀਜ਼ 'ਚ ਗੋਲੀ ਬਣਾ ਕੇ ਦੇ ਦਿਓ, 0 ਦੇ ਕੈਪਸੂਲ ਭਰ ਕੇ ਦੇ ਦਿਓ। ਅੱਛਾ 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 ਅੱਛਾ, ਕੁਛ ਕਬੂਤਰੀਆਂ ਜਿਹੜੀਆਂ ਨੇ ਨਾ ਆਂਡੇ ਕੱਚੇ ਦੇਣ ਲੱਗ ਪਈ। ਸਰ ਅੰਬਾ ਹਲਦੀ ਤੋਂ ਉੱਤੇ ਕੋਈ ਐਸੀ ਚੀਜ਼ ਨਹੀਂ, ਹਲਦੀ ਸਭ ਤੋਂ ਵੱਡੀ ਚੀਜ਼ ਇਹਨਾਂ ਲਈ, ਵਰਮ ਗਵਾ ਦੇ, ਸਰ ਜਦੋਂ ਕੋਈ ਵੀ ਇਨਫੈਕਸ਼ਨ ਪੈਦਾ ਹੋਣਾ ਨਾ, ਤੇ ਹਲਦੀ ਨੇ ਹੀ ਦੂਰ ਕਰਨਾ। ਨੁਸਖਾ ਦੱਸੋ ਯਾਰ, ਨੁਸਖਾ ਸਭ ਤੋਂ ਆਸਾਨ ਦੱਸਿਆ, ਹੁਣ ਤੁਹਾਨੂੰ ਗੋਲੀਆਂ ਕੋਲ ਕੋਲ ਦੱਸੀ ਜਾਈਏ। ਨੁਸਖਾ ਦੱਸੋ, ਮੈਂ ਕੈਮਰੇ ਦੇ ਅੱਗੇ ਪਾਇਆ ਤੁਹਾਨੂੰ, 150 ਬੰਦਾ ਲਾਈਵ ਵਿੰਦਾ ਪਿਆ ਤੁਹਾਨੂੰ, ਸਿਰਫ ਮੇਰੀ ਨਜ਼ਰ ਦੇ ਵਿੱਚ ਸਭ ਨਾਲੋਂ ਅੱਛੀ ਹਲਦੀ, ਹਲਦੀ ਇਹ ਅੰਬਾ ਹਲਦੀ ਤੇ ਹਲਦੀ ਕੋਈ ਹੁੰਦੀ ਹੈ ਜੀ? ਇੱਕ ਗੰਢੀ ਵਾਲੀ ਹਲਦੀ ਹੁੰਦੀ ਹੈ, ਉਹਨੂੰ ਅੰਬਾ ਹਲਦੀ ਕਹਿੰਦੇ ਅਸੀਂ, ਇੱਕ ਆਮ ਘਰ ਵਾਲੀ ਹਲਦੀ ਹੁੰਦੀ ਹੈ ਪੀਸੀ ਦੀ ਜਿਹੜੀ, ਤੁਸੀਂ ਉਹ ਲੈ ਲਓ, ਪੰਸਾਰੀ ਕੋ ਗੰਢੀ ਵਾਲੀ ਲੈ ਕੇ ਉਹਨੂੰ ਕੁੱਟ ਲਓ, ਜੇ ਘਰ ਵਾਲੀ ਦਿਓ ਦੇ ਦਿਓ, ਕੋਈ ਮਸਲਾ ਨਹੀਂ, ਗੰਢੀ ਵਾਲੀ ਅੱਛੀ ਹੋ ਜ਼ਰਾ, ਗੰਢੀ ਵਾਲੀ ਉਹ ਖਾਲਸ ਹੋਏਗੀ ਨਾ, ਗੰਢੀ ਵਾਲੀ ਚੰਗੀ, ਗੰਢੀ ਵਾਲੀ ਹਲਦੀ ਜਿਹੜੀ ਹੈ ਨਾ, ਇਹਨੂੰ ਪੀਸ ਲਓ, ਉਹਦੇ ਵਿੱਚ 2-3 ਦੇਸੀ ਆਂਡਿਆਂ ਦਾ ਛਿਲਕਾ, ਇਹਨੂੰ ਵੀ ਪੀਸ ਕੇ ਪਾਊਡਰ, ਜਿਹਲੇ ਬਣ ਜਾਏ ਤੇ 12 ਕਾਲੀਆਂ ਮਿਰਚਾਂ ਪੀਸਣੀਆਂ, ਤੇ ਵਿੱਚ 2 ਬਦਾਮਾਂ ਦੀ ਗਿਰੀ ਜਿੰਨੀ ਰੂਮੀ ਮਸਤਕੀ, ਰੱਖ ਲੈਣਾ ਪਾਊਡਰ ਨੂੰ, ਜਦੋਂ ਕਬੂਤਰੀ ਨੂੰ 7 ਡੰਗ ਦੇਣੀ ਹੈ, ਉਬਲੇ ਚੌਲ ਲੈਣੇ ਨੇ, ਉਹਦੇ ਵਿੱਚ ਇੱਕ ਮੋਟੀ ਜਿਹੀ ਚੂੰਡੀ ਪਾ ਕੇ ਉਹਨੂੰ ਗੁੰਨ ਲੈਣਾ, ਉਹ ਤੁਹਾਡੀ ਪੇੜੀ ਜੀ ਬਣ ਜਾਏਗੀ, ਖੁਰਾਕ ਦੀ ਗੋਲੀ ਜਿੰਨੀ ਇੱਕ ਰੋਜ਼ ਦੇ, ਠੀਕ ਹੈ, 7 ਦਿਨ ਸਾਡੇ ਕੋਲ ਕਈ ਮਾਤੀਆਂ। ਉਸਤਾਦ ਜੀ ਬੜਾ ਵੱਡਾ ਨੁਸਖਾ ਦਿੱਤਾ ਜੇ, ਮੈਂ ਤਾਈਦ ਕਰਾਂਗਾ ਇਸ ਗੱਲ, ਬਹੁਤ ਅੱਲਾ। ਅੱਛਾ ਉਸਤਾਦ ਜੀ, ਆਂਡੇ ਦੀ ਜ਼ਰਦੀ ਨਹੀਂ ਪਾਣੀ, ਫੇਰ ਕੌਡੀਆਂ ਹੁੰਦੀਆਂ, ਹਾਂਜੀ ਕੌਡੀਆਂ ਹੁੰਦੀਆਂ, ਇਹ ਵੀ ਪਾ ਸਕਦੇ। ਉਸਤਾਦ ਜੀ ਜਿਹੜੀ ਕੋ ਮਾਦੀਆਂ ਅੰਡੇ ਬਾਜ਼ਗਤ ਕੱਚੇ ਦੇਣ ਲੱਗ, ਇਹਨਾਂ ਕੋ ਨੁਸਖਾ ਦੱਸੋ, ਇਹ ਬੜੀਆ ਵੱਡਾ ਵੱਡਾ ਕੰਮ ਜੇ। ਕੱਚੇ ਅੰਡੇ ਵੀ ਜਿਹੜਾ ਨਾ ਇਹ ਗੁਆ ਛੜਦਾ ਛਿੱਲੜ ਨਹੀਂ, ਹਾਂਜੀ, ਪਰ ਹੋਵੇ ਸਾਰੀ ਦੇਸੀ ਜਿਹੜਾ ਨਰ ਜੋੜੇ ਹੋ ਕੇ ਅੰਡੇ ਦੇ, ਇਹ ਨਹੀਂ ਅੰਡੇ ਫਾਰਮੀ ਨਹੀਂ, ਦੇਸੀ ਅੰਡੇ ਦੀ ਛਿਲਕਾ ਜਿਹੜਾ ਵਿੱਚ ਨਰ ਵੀ ਫਿਰਦਾ ਉਹਦੇ ਨਾਲ ਜਿਹੜਾ ਬਣੇ, ਠੀਕ, ਕਈ ਵਿੱਚ ਜਿਹੜੇ ਬੱਚੇ ਨਿਕਲਦੇ ਨੇ ਉਹਦਾ ਖੋਲੜੂ ਸਾਂਭੀ ਜਾਂਦੇ, ਸਾਂਭੀ ਜਾਂਦੇ, ਕਈ ਉਹ ਵੀ ਦਿੰਦੇ, ਇਹ ਫਿਰ ਆਪਣੀ ਆਪਣੀ ਦਾਉ। ਪਾਈਨ ਸਾਈਮੋਡਿਕ ਪਾਊਡਰ ਹੈ, ਸਸਤਾ ਜਿਹਾ ਪਾਊਡਰ ਹੈ, ਵਿਟਾਮਿਨਾਂ ਦਾ 550 ਦਾ ਹੁੰਦਾ, ਉਹ ਇੱਕ ਬੰਦਾ ਪਾਉਣਾ ਸ਼ੁਰੂ ਕਰ, ਨਾਲ ਮੁੰਜੀ ਕਬੂਤਰ ਮੁੰਜੀ ਦੀ ਬਾਰੇ, ਨਾ ਪੁੱਤੋ ਰਹਿਣਗੇ ਨਾ ਮਾਦੀਆਂ ਕੱਚੇ ਅੰਡੇ ਦੇਣਗੀਆਂ, ਮਸਲਾ ਨਹੀਂ ਹੋਏਗਾ ਕੋਈ। ਸਾਈਮੋਡਿਕ ਕਿਵੇਂ ਇਸਤੇਮਾਲ ਕਰਨਾ? ਇੱਕ ਕੁੰਡੇ ਦੇ ਵਿੱਚ ਇੱਕ ਚਮਚ ਪਾ ਲਓ, 5 ਲੀਟਰ ਚ ਇੱਕ ਖਾਣੇ ਵਾਲਾ ਚਮਚ,
कबूतर ठंडा करन दा कोई फार्मूला दस तुहाडे कोल ते मैं अगली वारी पुछना हला ते मैं पुछी कुछ नहीं कबूतर किस तरह दा ठंडा करना चाहते नॉर्मल ठंडा मुत दिल करन वास्ते कबूतर नु केड़ी चीज देंदे हो तुसी मुत दिल करन वास्ते कबूतर नु बिल्कुल नॉर्मल ठंडा पानी बनाओ जिहदे विच एक चमचा सौंफ तीन चमचे अनारदाने दे ठीक है और दो मोटियां इलाचियां सिगरेट रख और पुदीने दे पत्ते ठीक है ठीक है इन्हां नु एक ਭਾਂਡੇ ਚ ਪਾ ਕੇ 5-7 ਕਿਲੋ ਪਾਣੀ ਨੂੰ ਭਿਓ ਲਓ ਕਿਉਂਕਿ ਇੱਕ ਕੱਪ ਦਾਣੇ ਦੇ ਨਾਲ ਪਾਣੀ ਪਾਓ ਇਨਸ਼ਾਅੱਲਾ ਤਾਲਾ ਕਬੂਤਰ ਨਾਰਮਲ ਠੰਡਾ ਹੋ ਜਾਏਗਾ ਮੁੱਤ ਦਿਲ ਹੋ ਜਾਏਗਾ ਮੁੱਤ ਦਿਲ ਹੋ ਜਾਏਗਾ ਅਗਰ ਕਬੂਤਰ ਤੁਹਾਡਾ ਬਹੁਤ ਜ਼ਿਆਦਾ ਸੜ ਗਿਆ ਦਾ ਉਹਨੂੰ ਅਗਰ ਕੋਈ ਮਸਲਾ ਬਣ ਗਿਆ ਹਰੀਆਂ ਮਿੱਠਾਂ ਬਹੁਤ ਜ਼ਿਆਦਾ ਮਾਰਦਾ ਕਬੂਤਰ ਨੂੰ ਸਵੇਰ ਵਾਸ਼ ਕਰੋ ਫਿਰਦਾਂ ਦੇ ਦੌਰਾਨ ਉਹਨੂੰ 1 ਸੀਸੀ ਦਹੀਂ ਦਾ ਪਾਣੀ 4 ਸੀਸੀ ਸਾਦਾ ਪਾਣੀ ਦੇ ਦੇ ਉਹਨੂੰ ਉਹ ਪਾਣੀ ਦੇ ਕੇ ਧੁੱਪੇ ਛੱਡ ਦਿਓ ਜਦੋਂ ਉਹ ਪਾਣੀ ਖਿੱਚ ਲੇ ਉਦੋਂ ਬਾਅਦ ਕਬੂਤਰ ਨੂੰ ਕੋਈ ਖੁਰਾਕ ਦਿਓ ਇਨਸ਼ਾਅੱਲਾ ਤਾਲਾ ਕਬੂਤਰ ਦਾ ਸੜ ਵੀ ਮੁੱਕ ਜਾਏਗਾ ਕਬੂਤਰ ਠੰਡਾ ਵੀ ਹੋ ਜਾਏਗਾ ਉਦੋਂ ਬਾਅਦ ਕਬੂਤਰ ਤੁਹਾਨੂੰ ਗਰਮ ਕਰਨਾ ਪੈਣਾ ਕਿਉਂਕਿ ਦਹੀਂ ਦਾ ਪਾਣੀ ਬਹੁਤ ਜ਼ਿਆਦਾ ਠੰਡਾ ਹੁੰਦਾ ਹੈ ਅਗਰ ਕਬੂਤਰ ਗਰਮ ਖੱਟਾ ਨਹੀਂ ਹੋਣਾ ਚਾਹੀਦਾ ਨਾ ਨਹੀਂ ਸਰ ਦਹੀਂ ਦਾ ਬਿਲਕੁਲ ਵਾਈਟ ਪਾਣੀ ਲਈਦਾ ਸਫੇਦ ਦਹੀਂ ਬਾਜ਼ੂ ਕਾ ਖੱਟਾ ਵੀ ਹੁੰਦਾ ਹਾਂ ਤਰਿਆ ਜਿਹੜਾ ਸਰ ਖੱਟਾ ਹੋਏ ਦਹੀਂ ਦੇ ਉੱਪਰੋਂ ਜਦੋਂ ਪਾਣੀ ਵਾਈਟ ਕੱਢ ਲਈਏ ਨਾ ਜਾਂ ਦਹੀਂ ਲੈਨੇ ਆ ਕੁੰਡੇ ਦੇ ਉੱਤੋਂ ਵੇਖਿਆ ਨਾ ਵਾਈਟ ਪਾਣੀ ਕੱਢ ਦਿੰਦੇ ਉਹਦੇ ਵਿੱਚੋਂ ਪਾਣੀ ਨੂੰ ਛਾਪਰ 'ਚ ਟੰਗ ਦਈਏ ਤੇ ਪਾਣੀ ਵਾਈਟ ਉੱਪਰ ਆ ਜਾਂਦਾ ਠੀਕ ਦਹੀਂ ਥੱਲੇ ਬੈਠ ਜਾਂਦਾ ਦਹੀਂ ਥੱਲੇ ਉਹ ਪਾਣੀ ਲੈਣਾ ਇਨਸ਼ਾਅੱਲਾ ਤਾਲਾ ਕਬੂਤਰ ਜਿੱਡਾ ਮਰਜ਼ੀ ਸੜਿਆ ਹੋਏ ਬਾਜ਼ੀਆਂ ਦੇ ਦੌਰਾਨ ਵੀ ਕਦੀ ਤੁਸੀਂ ਦਿਓਗੇ ਤਾਂ ਕਬੂਤਰ ਬਿਹਤਰੀਨ ਹੋ ਜਾਏਗਾ ਚਲੋ ਉਸਤਾਦ ਜੀ ਬਹੁਤ ਸ਼ੁਕਰੀਆ ਕੇਮ ਸਾਹਿਬ ਅੱਲਾ ਤੁਹਾਨੂੰ ਅਜਰ ਦੇ ਅਸਲਾਮ ਅਲੈਕੁਮ ਅੱਲਾ ਤੁਹਾਡੀਆਂ ਸਾਰੀਆਂ ਦਿੱਲੀ ਹਸਰਤਾਂ ਮੁਰਾਦਾਂ ਪੂਰੀਆਂ ਕਰੇ ਅੱਜ ਐਡੇ ਸ਼ਾਨਦਾਰ ਨੁਸਖੇ ਦਿੱਤੇ ਉਸਤਾਦ ਜੀ ਬੜੇ ਸਲਾਮ ਨੇ ਤੁਹਾਡੇ ਜਵਾਬ ਦਿਓ ਹੁੰਦਾ ਪਹਿਲਾਂ ਸਾਕਾ ਬਾਬਾ ਸਾਹਿਬ ਜੀ ਸਭ ਭਰਾਵਾਂ ਨੂੰ ਸਾਕਾ ਬਾਬਾ ਸਾਹਿਬ ਸਰ ਦੇ ਰਹੇ ਜੀ ਸਲਾਮ ਬਹੁਤ ਬਹੁਤ ਸਲਾਮ ਸਾਕਾ ਬਾਬਾ ਬੇਲੀ ਸਾਕਾ ਬਾਬਾ ਜੀ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਸਲਾਮ ਸਾਗਾ ਭਾਈ ਨੂੰ ਆ ਸਭ ਉਹਨੂੰ ਚੀਮੇ ਨੂੰ ਸਾਰਿਆਂ ਨੂੰ ਮੇਰੀ ਤਰਫੋਂ ਸਰਦਾਰ ਕਯੂਮ ਸਾਹਿਬ ਆਰਫ ਬੂਰਾ ਸਾਹਿਬ ਜਿੰਨੇ ਵੀ ਨੇ ਸਭ ਨੂੰ ਮੇਰੀ ਤਰਫੋਂ ਬਹੁਤ ਬਹੁਤ ਸਲਾਮ ਜੀ ਕਰਾਚੀ ਜਾਂਦੇ ਰਹੇ ਨਾ ਪਤਾ ਹੈ ਮੈਨੂੰ ਸਰ ਮੈਨੂੰ ਪਤਾ ਹੈ ਮੈਨੂੰ ਉਸਤਾਦ ਜੀ ਤੁਸੀਂ ਚੈਂਪੀਅਨ ਵੀ ਹੋਏ ਸੋ ਇਹ ਵੀ ਤੇ ਦੱਸਿਆ ਇਹ ਉਦੋਂ ਦੇ ਮੇਰੇ ਬੇਲੀ ਜੇ ਸਾਕਾ ਬਾਬਾ ਸਾਹਿਬ ਸਾਰੇ ਮੇਰੇ ਉਦੋਂ ਦੇ ਉਹ ਸਾਕਾ ਬਾਬਾ ਸਾਹਿਬ ਬੜੀ ਚੀਜ਼ ਜੇ ਬੜੀ ਉਹ ਪੁੱਛੋ ਕਿਵੇਂ ਹਰ ਸਿਆਣਾ ਉਸਤਾਦ ਸਾਂਭ ਕੇ ਰੱਖਿਆ ਹੈ ਸਾਕਾ ਭਾਈ ਦਾ ਹਰ ਕਿਸੇ ਨਾਲ ਤਾਲਾ ਹੈ ਹੈਲੋ ਭਾਈ ਕਰ ਲਿਆ ਵੱਡੀ ਇਹਨਾਂ ਨੂੰ ਮੈਂ ਕਰਦਾ ਰਿਹਾ ਮਿਲਦਾ ਹੀ ਨਹੀਂ ਸੀ ਚਲੋ ਮਾਸ਼ਾ ਅੱਲਾਹ ਕਾਗਾ ਭਾਈ ਨੇ ਇਹਨਾਂ ਦੇ ਨਾਲ ਹੀ ਉਹਨਾਂ ਨਾਲ ਵੀ ਮੇਲ ਹੋਇਆ ਸੀ ਜੀ ਕਿਸੇ ਲਈ ਯਾਦ ਕਰੀਦਾ ਚਲੋ ਮਾਸ਼ਾ ਉਸਤਾਦ ਜੀ ਬਹੁਤ ਸ਼ੁਕਰੀਆ ਐ ਜੀ ਮਾਸ਼ਾਅੱਲਾ ਵੇਖੋ ਨਾ ਸੋਹਣੇ ਸੋਹਣੇ ਕਬੂਤਰ ਬਾਜ਼ ਲਓ ਜੀ ਐਂਡ ਵਾਲਾ ਵੀ ਜੀ ਐਂਡ ਤੇ ਖੇਲ ਲੈਣ ਕਮਟਾਲਾ ਇਹ ਤੇ ਮੈਂ ਲੈ ਕੇ ਜਾਣਾ ਨਾ ਕਮਟਾਲਾ ਉਠੋ ਸਾਜੀ ਡਾਲਾ ਪਾਲਾ ਜੇ ਕਬੂਤਰਾਂ ਮੈਂ ਨੇ ਰੱਖ ਲਿਆ ਮਾਸ਼ਾਅੱਲਾ ਉਸਤਾਦ ਜੀ ਇੱਕ ਮਿੰਟ ਮੈਨੂੰ ਬੰਦ ਕਰ ਲੈਂਦੇ ਫਿਰ ਚੱਲਨੇ ਪਰਵਾਹ ਹੋਰ ਪਿੰਨਾਂ ਲੱਗੀ ਦੀਆਂ ਨੇ ਪਿੰਨਾਂ ਉਤਾਰੀਆਂ ਨੇ ਹੁਣ ਅੱਛਾ ਅੱਛਾ ਮਾਸ਼ਾਅੱਲਾ ਦੂਸਰਾ ਪਰਵਾਹ ਹਾਂਜੀ ਹਾਂਜੀ ਹੋਣੀ ਹੈ ਮੈਸੇਜ ਤੋਂ ਉਸਤਾਦ ਨੂੰ ਠੀਕ ਠਾਕ ਜਿੱਦੋਂ ਆਵਾਂ ਕੀਮ ਸਾਹਿਬ ਆ ਗਏ ਇੱਧਰ ਮਾਸ਼ਾਅੱਲਾ ਚਲੋ ਓਕੇ ਨਹੀਂ ਨਹੀਂ ਬਸ ਬਹੁਤ ਸਭ ਦੋਸਤਾਂ ਦੀ ਕੈਪਸੂਲ ਬਹੁਤ ਹੈ जी दोस्तों उम्मीद करता हूँ आज का इंटरव्यू अच्छा लगा होगा। दोस्तों जिन दोस्तों ने सियालकोटी कबूतरों के मुतालिक शनाख्त परख और ओरिजिनल नस्लों के मुतालिक जानना है वो आज का इंटरव्यू देख ले और जो पुरानी नस्लें जो आज दिखाई हैं ये वाले सियालकोटी कबूतर बहुत कम जगहों पे नजर आएंगे क्योंकि जो उस्ताद जी ने उनकी बनावट है उनकी जो मतलब कबूतर मेंटेन करना है और पुरानी नस्लें रखी हुई हैं बड़ी शानदार। तो जाने से पहले आपसे वही आखिरी रिक्वेस्ट जिन दोस्तों ने अभी तक हमारा चैनल कबूतरबाजी के राजा और मुझे सब्सक्राइब नहीं किया वो सब्सक्राइब करें, बेल के आइकन को प्रेस करें ताकि आपको हर नई आने वाली वीडियो मिलती रहे। और इसके अलावा जिन दोस्तों ने जिस पेज से मैं अभी तक लाइव हूँ लाइक या फॉलो नहीं किया वो कर ले ताकि आपको हर नई अपडेट मिल सके। अब दीजिएगा इजाजत, हमेशा दुआओं में याद रखिएगा, सदा खुश रहिएगा। फी मान अल्लाह हाफिज़।